ते कुछ नकाबपोश हमलावरां ने तलवारां बेसबॉल बैट्स ते जो दस्ते होंदे उन्हां नाल हमला कीता मेरे ते। एमएलए राणा गुरमीत सिंह सोढ़ी जो गुरुहर साहिब है उन्हां दे बेटे अनमीत सिंह हीरा सोढ़ी ते उन्हां दे भतीजे रुस्तम शेर सिंह सोढ़ी का डायरैक्टली नाम लिया ते मैनूं कहिंदे तू इलैक्शन च उन्हां नूं वोट नहीं पाई उन्हां दी मुखालफत कीती तैनूं अज उन्हां सबक सिखाना है ते यही कह के मेरे उपर तलवार नाल वार शुरू कर दिते। उन्हां दा बेटा अनमीत सिंह हीरा सोढ़ी सारे नकाबपोश सी सोढ़ी परिवार की इलेक्शन मुखालफत की अगेंस्ट गए ते तेनू अज सबक सिखाना है तेनू अज जिंदा नहीं छड़ना यह कह के नाले नाल वार शुरू कर दी। कांग्रेसमैन सी कट्टड़ पर इन्हां दे ही काम देख के फैमिली दे सोढ़ी परिवार दे असी कांग्रेस नूं छड्डिया ते श्रोमणी अकाली दल नूं वोट कीती है जी यही साडा कसूर है। पब्लिकली जी हुण जिस तरह छोटा जिहा शहर है तो उत्थे आ जांदे आ कोई मिल लिया तो उत्थे दो चार उत्थे साडा मेल भी होया हाँ जी। मैं अगर मैनू कोई मेरा फ्रेंड मिलता तो मैं उन्होंने कहा ही है कि वोट उन्होंने पाओ कि कैंडीडेट अच्छे है। अकाली दल दे सर मैं एक्चुअली किसी नूं अप्रोच नहीं किया। हाँ मेरे को पता लैन जो मेरी तबीयत का पुछन हॉस्पिटल भी या जो एक दो दिन होए मैंने डिस्चार्ज किया गया हॉस्पिटल तो पता लैन तो आए पर हाँ मैं तुहानूं फ्रेंकली स्पीकिंग कांग्रेस पार्टी का अज तक एक भी कोई भी आदमी कोई भी लीडर पता लैन भी नहीं आया। मेरे को जी अकाली दल दे साडे ही इलाके दे जिहड़े मुख सेवादार वरदेव सिंह मान उन्हां दे फैमिली विचों ही उन्हां दे ब्रदर कजन आए सी गुरसेवक सिंह मान वरदेव आप भी आया सी। हाँ जी भुपिंदर सिंह नाम दा है उन्होंने बयान ते ही एफ आई आर की मेरे बयान ते कुछ नहीं कीता। तुहाडे बयान लिते गए सीगे बिलकुल जी रुस्तम शेर सिंह सोढ़ी जो राणा गुरमीत सिंह सोढ़ी का भतीजा है जी उन्हां दे नाम मैं मेंशन कीते है कि उन्हां परसन्स ने आके मैनूं कहा कि तैनूं सबक सिखाना है ते जदों ओह मैनूं मार के गए है मार कुट करके यह समझ के कि खत्म हो गया उस टाइम ही उन्होंने यही किया कि अनमीत हीरा सोढ़ी की लिस्ट विचों एक होर नाम कटिया गया अज ते बड़क मार दे चले ये मैनू मैडम बिल्कुल नहीं पता जी जदों दा इलैक्शन होए है 2017 दे विधानसभा चोणां उस तो बाद ही मैनू धमकियां आन लग पईआं। कदों तुहाडा साई नहीं होया ये इंसिडेंट 26 नूं होया जी ते मार्च 2017 विच जदों दी इन्हां दी गवर्नमेंट फॉर्म हुई सरकार बनी है उस तो बाद ही मैंने इन्होंने धमकियां देनिया शुरू कर दी तेनू छड़ना नहीं तेनू नुकसान इस तरह तेरे ते कोई झूठी एफ आई आर करावांगे तेनू कुटांगे मारांगे तेनू जिन्ना मतलब धमकियां राणा गुरमीत सिंह सोढ़ी एमएलए गुरुहर साहिब सीधे डायरेक्टली तुहानूं दिंदे सी उहदे बेटे उहनां दा बेटा उहनां दे आदमी मैसेज लैके आंदे जां मैनूं डायरेक्टली भी कह दिंदे सी
SHO ਇਹਦੇ ਚ ਖੁਦ ਕੰਪਲੇਨੈਂਟ ਬਣ ਗਿਆ ਹਾਂਜੀ ਸ਼ਾਇਦ SHO ਹੀ ਹੈ ਜੀ ਕੋ ਭੁਪਿੰਦਰ ਸਿੰਘ ਹੋਈ ਨਾ SHO ਹੀ ਹੈ ਜੀ ਕੰਪਲੇਨੈਂਟ ਭੁਪਿੰਦਰ ਸਿੰਘ ਦਾ ਨਾਮ ਹੈ ਮਾਰਚ ਮਹੀਨੇ ਤੋਂ ਮੈਂ ਇੱਥੇ ਰਿਹਾ ਜੀ ਆਪਣੇ ਬ੍ਰਦਰ ਕੋਲ ਗੁਰੂ ਹਰ ਸਾਹਿਬ ਮੈਂ ਜੈ ਕਾ ਪਾਕੂ ਵੀ ਨਾ ਪਰ ਗੁਰੂ ਹਰ ਸਾਹਿਬ ਮੈਂ ਜੀ ਅੱਛਾ ਤੁਹਾਡੇ ਜਿਹੜੇ ਹੋਰ ਵੀ ਗੱਲਾਂ ਨੂੰ ਪੁੱਛਿਆ ਸੀ ਮੇਰੇ ਨਾਲ ਪੁੱਛਿਆ ਜੀ ਹਾਂਜੀ ਹਾਂਜੀ ਇੱਕ ਉੱਥੇ ਹੈਗੇ ਆ ਕੋਈ ਸੌਰੀ ਪੰਕਜ ਐਮਸੀ ਹੈ ਜੀ ਪੰਕਜ ਮੰਡੋਰਾ ਪੰਕਜ ਮੰਡੋਰਾ ਇੱਕ ਹੈ ਜੀ ਸੋਨੂ ਗੱਖੜ ਜੀ ਹੈਗੇ ਆ ਉਹ ਐਮਸੀ ਨਹੀਂ ਗਿਆ ਸੋਨੂ ਗੱਖੜ ਉਹਨਾਂ ਦੇ ਵਾਈਫ ਨੇ ਐਮਸੀ ਉਹਨਾਂ ਦੇ ਮਿਸਿਜ਼ ਐਮਸੀ ਉਹਨਾਂ ਨੂੰ ਕੁੱਟਿਆ ਗਿਆ ਜੀ ਇੱਕ ਹੈ ਜੀ ਚੰਦਨ ਚਾਨਣਾ ਉਹਨਾਂ ਨੂੰ ਮਾਰਿਆ ਗਿਆ ਤਲਵਾਰਾਂ ਨਾਲ ਹੀ ਇੱਕ ਉੱਥੇ ਕੋਈ ਪਿੰਡ ਦੇ ਵਿੱਚ ਕੋਈ 62 ਹੈਗੇ ਆ ਜੀ ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਉਹਨਾਂ ਨੂੰ ਵੀ ਮਾਰਿਆ ਗਿਆ ਗੋਲੀਆਂ ਗੋਲੀਆਂ ਵੀ ਚਲਾਈਆਂ ਗਈਆਂ ਉਹਨਾਂ ਨੂੰ ਤੰਗ ਕੀਤਾ ਗਿਆ ਸੀ ਜੀ ਕਾਫੀ 26 ਦਸੰਬਰ 2017 ਦੀ ਰਾਤ 9:15 ਵਜੇ ਮੇਰੇ ਉੱਪਰ ਅਟੈਕ ਹੋਇਆ ਜੀ ਜੋ 10 ਬੰਦਿਆਂ ਨੇ ਕੀਤਾ ਤੇਜ਼ ਤਾਰਾ ਤਾਰਾ ਤਲਵਾਰਾਂ ਬੇਸਬਾਲ ਬੈਟ ਡੰਡਿਆਂ ਦਸਤਿਆਂ ਨਾਲ ਅਤੇ ਉਹਨਾਂ ਨੇ ਆਉਂਦਿਆਂ ਸਿੱਧਾ ਹੀ ਨਾਮ ਲਿਆ ਜੀ ਅਨਮੀਤ ਸਿੰਘ ਹੀਰਾ ਸੋਢੀ ਰੁਸਤਮ ਸ਼ੇਰ ਸਿੰਘ ਸੋਢੀ ਅਤੇ ਸੋਢੀ ਪਰਿਵਾਰ ਦਾ ਕਿ ਉੱਥੋਂ ਉਹਨਾਂ ਦੀ ਮੁਖਾਲਫਤ ਕੀਤੀ ਹੈ ਤੈਨੂੰ ਅੱਜ ਛੱਡਣਾ ਨਹੀਂ ਉਸ ਤੋਂ ਬਾਅਦ ਇਹ ਕਹਿ ਕੇ ਵਾਰ ਸ਼ੁਰੂ ਕੀਤੀ ਹੈ ਜੀ ਅਤੇ ਅੱਜ ਪੁਲਿਸ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਗਰ ਇਹਨਾਂ ਸਾਰਿਆਂ ਦੀਆਂ ਕਾਲ ਡਿਟੇਲਸ ਵੀ ਨਿਕਲਵਾਈਆਂ ਜਾਣ ਜਿਹਦੇ ਵਿੱਚ SHO ਹੈ DSP ਹੈ ਇਹਨਾਂ ਸਾਰਿਆਂ ਦੀਆਂ ਚਾਹੇ ਅਨਮੀਤ ਸਿੰਘ ਹੀਰਾ ਸੋਢੀ ਬਾਕੀ ਮੈਂ ਜੋ ਨਾਂ ਲੈ ਚੁੱਕਾ ਉਹਨਾਂ ਦੇ ਜਸਪ੍ਰੀਤ ਸਿੰਘ ਪੋਪਲ ਦਵਿੰਦਰ ਜੰਗ ਮੇਜਰ ਸਿੰਘ ਪਿੰਡ ਲਾਲ ਸਿੰਘ ਅਤੇ ਉਹ ਸਾਰਿਆਂ ਦੇ ਅਗਰ ਨਿਕਲਵਾਇਆ ਜਾਵੇ ਅਤੇ ਸਾਰਾ ਕੇਸ ਕਲੀਅਰ ਹੋ ਜਾਏਗਾ ਅਤੇ ਪੁਲਿਸ ਤਾਂ ਉਹਨਾਂ ਦੇ ਪ੍ਰੈਸ਼ਰ ਹੇਠਾਂ ਕੰਮ ਕਰ ਰਹੀ ਹੈ ਮੇਰੀ ਬੇਨਤੀ ਇਹੀ ਹੈ ਕਿ ਕੋਈ ਸੈਂਟਰਲ ਇਨਵੈਸਟੀਗੇਟਿੰਗ ਏਜੰਸੀ ਮੇਰੀ ਕੋਈ ਦੁਸ਼ਮਣੀ ਨਹੀਂ ਜੀ ਮੈਂ ਇੱਕ ਆਮ ਦੁਕਾਨਦਾਰ ਹਾਂ ਜੀ ਆਮ ਇਨਸਾਨ ਹਾਂ ਮੇਰੀ ਕੋਈ ਕਿਸੇ ਪੋਲੀਟੀਕਲ ਲੀਡਰ ਨਾਲ ਮੇਰੀ ਕੋਈ ਬਰਾਬਰੀ ਨਹੀਂ ਹੈ ਜੀ ਮੇਰੀ ਕੀ ਦੁਸ਼ਮਣੀ ਹੋਈ ਉਹ ਤਾਂ ਮੈਂ ਤੁਹਾਨੂੰ ਵਾਰ ਵਾਰ ਦੱਸ ਰਿਹਾ ਜੀ ਅਕਾਲੀਆਂ ਨੂੰ ਸਪੋਰਟ ਕੀਤੀ ਜੀ ਮੈਂ ਵੋਟ ਵੀ ਕੀਤੀ ਹੈ ਸੱਟਾਂ ਜੀ ਮੇਰੇ ਸਿਰ 'ਤੇ ਤਲਵਾਰਾਂ ਲੱਗੀਆਂ ਜੀ ਜੋ ਫਰੰਟ 'ਤੇ ਵੀ ਹੈ ਫੋਰਹੈਡ ਦੇ ਉੱਪਰ ਜੋ ਮੇਰੇ ਸਿਰ 'ਤੇ ਬੈਕ 'ਤੇ ਵੀ ਹੈ ਇੱਕ ਮੇਰੇ ਸ਼ੋਲਡਰ 'ਤੇ ਤਲਵਾਰ ਲੱਗੀ ਜੀ ਮੇਰੇ ਹੱਥ ਦੋਨੋਂ ਪੂਰੀ ਤਰ੍ਹਾਂ ਜਿਹੜਾ ਇਹ ਤਾਂ ਖਤਮ ਹੀ ਸਮਝੋ ਇਹਦੇ ਟੈਂਡਨਸ ਕੱਟੇ ਗਏ ਇਹਨਾਂ ਦੇ 8 ਕੁ ਫ੍ਰੈਕਚਰ ਵੀ ਹੋਣਗੇ ਇੱਕ ਹੱਥ 'ਤੇ ਇਹਨਾਂ ਦੇ ਪਲਾਸਟਿਕ ਸਰਜਨ ਨੇ ਓਪਰੇਟ ਕੀਤਾ ਇਸ ਹੱਥ 'ਚ ਇੱਥੇ ਪਲੇਟ ਵੀ ਪਈ ਹੈ ਜੀ ਫੋਰਆਰਮ 'ਚ ਵੀ ਫ੍ਰੈਕਚਰ ਸੀ ਇੱਥੇ ਵੀ ਤਲਵਾਰਾਂ ਜੀ ਮੇਰੇ ਨੀਸ 'ਤੇ ਵੀ ਹੈ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦਿਖਾ ਸਕਦਾ ਪੁਲਿਸ ਨਾਲ ਮੇਰੀ ਕੰਪਲੇਂਟ ਹੈ ਜੀ ਕੋਈ ਉਹ ਕਾਰਵਾਈ ਨਹੀਂ ਕਰ ਰਹੇ ਅਤੇ ਮੇਰੀ ਬੇਨਤੀ ਇਹੀ ਹੈ ਜੀ ਕਿ ਕੋਈ ਸੈਂਟਰਲ ਇਨਵੈਸਟੀਗੇਟਿੰਗ ਏਜੰਸੀ ਤੋਂ ਜਾਂਚ ਪੜਤਾਲ ਕਰਵਾਈ ਜਾਵੇ ਜਾਂ CBI ਤੋਂ ਕਰਵਾਈ ਜਾਵੇ ਅਗਰ ਇੱਥੇ ਜਿਸ ਤਰ੍ਹਾਂ ਮੈਨੂੰ ਕੋਈ ਪੁੱਛ ਰਹੇ ਸੀ ਕਿ ਕਿਉਂ ਕਰ ਰਹੇ ਹੋ ਅਗਰ ਉਹਨਾਂ ਨੂੰ ਅਨਮੀਤ ਸਿੰਘ ਹੀਰਾ ਸੋਢੀ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਲੱਗਦਾ ਕਿ ਉਹ ਬੇਕਸੂਰ ਨੇ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈ ਤਾਂ ਉਹ ਆਪਣੀ ਪਾਰਟੀ ਨੂੰ ਖੁਦ ਕਹਿਣ ਕਿ ਹਾਂ ਜੀ ਅਸੀਂ ਇਸ ਕੇਸ ਦੀ ਜਾਂਚ CBI ਤੋਂ ਕਰਵਾਉਣਾ ਚਾਹੁੰਦੇ ਹਾਂ ਮੇਰੀ ਇਹੀ ਬੇਨਤੀ ਹੈ ਰਾਣਾ ਗੁਰਮੀਤ ਸਿੰਘ ਸੋਢੀ ਖੁਦ ਹੀ ਕਵੇ ਪੋਲੀਟੀਕਲ ਪ੍ਰੈਸ਼ਰ ਹੈ ਜੀ ਪੂਰਾ ਪ੍ਰੈਸ਼ਰ ਹੈ ਗਵਰਨਮੈਂਟ ਉਹਨਾਂ ਦੀ ਹੈ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਸਟੇਟ ਵਿੱਚ ਮੇਰਾ ਕੇਸ ਸ਼ਿਫਟ ਕੀਤਾ ਜਾਵੇ ਜਿੱਥੇ ਕਾਂਗਰਸ ਦੀ ਰੂਲਿੰਗ ਨਹੀਂ ਹੈ ਤੁਸੀਂ ਕਹਿੰਦੇ ਤੁਸੀਂ ਬਿਆਨ ਦਿੱਤਾ ਸੀ ਉਹਦੇ ਵਿੱਚ ਵੀ ਕੁਝ ਗੜਬੜ ਹੋਈ ਹੈ ਪੂਰੀ ਗੜਬੜ ਹੈ ਜੀ ਮੇਰਾ ਬਿਆਨ ਤਾਂ ਉੱਥੇ ਮੇਰੇ ਬਿਆਨ ਦੇ ਬੇਸਿਸ ਤੇ ਕੋਈ FIR ਨਹੀਂ ਕੀਤੀ ਉਹਨਾਂ ਦੇ ਬੇਸਿਸ ਤੇ ਕੋਈ FIR ਨਹੀਂ ਕੀਤੀ ਗਈ ਜੀ ਕਿਉਂਕਿ ਮੈਂ ਉਸ ਦਿਨ ਦਾ ਇੱਥੇ ਬੈੱਡ 'ਤੇ ਹੀ ਹਾਂ ਜੀ ਚਾਹੇ ਮੈਨੂੰ ਹਸਪੀਟਲ 'ਚੋਂ ਡਿਸਚਾਰਜ ਕਰ ਦਿੱਤਾ ਗਿਆ ਪਰ ਮੈਨੂੰ ਹੁਣ ਮੈਨੂੰ ਅਗਰ ਮੈਂ ਵਾਸ਼ਰੂਮ ਵੀ ਜਾਣਾ ਖਾਣਾ ਪੀਣਾ ਮੇਰੇ ਪੇਰੈਂਟਸ ਜਾਂ ਹੈਲਪਰ ਹੀ ਖਿਲਾ ਰਿਹਾ ਮੈਨੂੰ ਮੈਂ ਤਾਂ ਕੁਛ ਕਰ ਨਹੀਂ ਸਕਦਾ ਨਾ ਹੀ ਮੈਂ ਉੱਥੇ ਜਾ ਕੇ ਦੇਖਿਆ ਬਸ ਇਹ ਹੈ ਕਿ ਮੇਰੇ ਬਿਆਨਾਂ ਦੇ ਆਧਾਰ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ SHO ਭੁਪਿੰਦਰ ਸਿੰਘ ਉਹਦੇ 'ਚ ਖੁਦ ਕੰਪਲੇਨੈਂਟ ਬਣੇ ਹੈ ਅਤੇ ਕੋਈ ਉਹਨਾਂ ਨੇ ਸਹੀ ਕਾਰਵਾਈ ਪ੍ਰੋਪਰ ਕੁਛ ਨਹੀਂ ਕੀਤਾ ਜੀ ਇਸੇ ਲਈ ਮੈਂ ਵਾਰ ਵਾਰ ਬੇਨਤੀ ਕਰਦਾ ਕਿ ਅਗਰ ਹੋ ਸਕੇ ਤਾਂ ਕੋਈ ਸੈਂਟਰਲ ਇਨਵੈਸਟੀਗੇਟਿੰਗ ਏਜੰਸੀ ਉਹੀ ਹਰਬੰਸ ਸਿੰਘ ਇਹ ਸੀ ਅਤੇ ਨਾਲ ਉਹਨਾਂ ਦੇ ਇੱਕ ਹੋਰ ਆਦਮੀ ਆਇਆ ਸੀ ਜੀ ਉਹਨਾਂ ਦਾ ਕੋਈ ਮੁਲਾਜ਼ਮ ਉਹ ਮੇਰਾ ਬਿਆਨ ਲੈ ਕੇ ਗਏ ਹੈ ਅਤੇ ਮੇਰਾ ਅੰਗੂਠਾ ਵੀ ਲਗਵਾਇਆ ਸੀ ਜੀ ਉਹਨੂੰ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਜੀ ਉਹਨਾਂ ਨੇ ਕਿੱਥੇ ਗੁਪਤ ਕੀਤੇ ਹੈ ਫਾੜੇ ਹੈ ਰੱਖੇ ਹੈ ਉਹ ਆਈ ਡੋਂਟ ਨੋ ਜੀ